हाँ जी, ते इहदे लई जिद्दां हुण मतलब जिहड़ियां जिद्दां हुण तुसीं आगू आ, बहुत वड्डी जथेबंदी किसान आगू जथेबंदी दे संयोग ते मोर्चे ने बहुत वड्डा मोर्चा मतलब मल्ला मारियां जिहड़ियां दिल्ली दियां बरूहां ते मोर्चा ला के, उहदे करके लोकी तुहाडे ते वी बहुत आसां लाई बैठे आ। बई हाँ जिद्दां भाई अमृतपाल सिंह उह वी गए आ, होर वी जिद्दां जिहड़े वख वख पार्टियां दे आगू वी उत्थे पहुंचे आ। सिर्फ जाके उत्थे जिद्दां पहुंच करके आ जाणा, जां इह उहनां लई मेरा ख्याल उहनां नूं उन्हां दे मालम नहीं होगी, ते की करना चाहिए हुण तुहानूं, की करना चाहिए जां लोकां नूं की करना चाहिए? देखो मेरी जथेबंदी एसी एसकेएम नॉन पॉलिटिकल वालों जी उत्थे रोज साडे बंदे उन्हां दी सपोर्ट दे विच वी जांदे आ, धरने ते बैठदे आ नाल उन्हां दे। जी सेकंड गल ये है कि असीं उन्हां बंदियां नूं साडिआं नूं इह कहा है कि ये बेचारे हुण घरों बेघर ने, हाँ इन्हां जी लई खाण पीण दा प्रबंध, इन्हां ठीक दे बच्चों के लिए कपड़िया का प्रबंध, जिहड़ियां ठीक जिहड़ियां चीजां की लोड़ आ उह प्रबंध करो, तां कि जी मनुखता की घट्टो घट्ट, हाँ अज जी इतने ह्यूमन राइट्स का मामला है, मनुखी जी अधिकारों का मुद्दा बनया खड़ा है, ठीक अज इतने मनुखी अधिकार कमीशन मूहरे आना चाहिए है कि हाँ जी लोगों का हाल की करता सरकार ने, वो जरा लोग ठंड के ठुड के मरण मजबूर हो पे ने, और असी 10 तरीक डल्लेवाल साहब नंगी है, जड़ी मनुखी अधिकार दिवस दुनिया च मनाया जाता, उस दिन तो बेकार कर दिते गए। हाँ मैं बेनती कर रहा ना जी, अज साड़ी देखो साड़ी एसकेएम नॉन पॉलिटिकल जिहड़ा है हाँ साड़ी जी मीटिंग होनी है कल नूं ठीक मंत्री नाल, ठीक मंत्री नाल मीटिंग होएगी, और साडे मुद्दे तां होर सीगे किसानी दे कि असीं हाँ जिस तरह पिछे मोर्चा ला के 16 तरीक दी मीटिंग दित्ती सी सानू सरकार ने, जी असीं उहदे च उह आपदे मुद्दे डिस्कस करन दी सानू मीटिंग दित्ती सी, ठीक है हाँ लेकिन इह हुण मुद्दा जिहड़ा बड़ा गर्म मुद्दा है और लोड़ है मौके ते, अज उन्हां नूं लोड़ है साडी, इस ठीक है करके असीं उन्हां नूं विश्वास दवा के आए हैं कि जदों भी साडी सरकार नाल कल नूं गल हुंदी है पहल दे आधार दे उत्ते तुहाडा मुद्दा उठावांगे, तुहाडियां गल्लां रखांगे, तां कि असीं घट्टो घट्ट सरकार नूं तुहाडे इस चैनल दे माध्यम तों वी इह कहिंदे हां कि जी सरकार जिम्मेवारी चक्के इस गल दी कि उत्थे उन्हां लोकां नूं बिजली पानी प्रोवाइड करवावे, उत्थे तंबू देवे, उत्थे बीबियां वास्ते शेल्टर होम देवे, उत्थे बीबियां नूं टॉयलेट का प्रबंध करके देवे, सरकार की जिम्मेवारी बनती है ये, वो धरने से बैठे ने वो शांतमई बैठे है, नहीं तो फिर सड़क से बैठे। कानूनी तौर पे भी कुछ हो सकता, कानूनी तौर पे भी चैलेंज करना चाहिए सरकार नु कि नहीं? देखो जेड़ा कानूनी पक्ष है मैं साडा साडे नाल रिलेटेड अज एक एडवोकेट साडा कमरजीत पंजाब एंड हरियाणा हाई कोर्ट का एडवोकेट है, उन्होंने मैं नाम जी लैके गया सी आपदे, उन्हें बहुत जी सारे डॉक्यूमेंट उन्होंने मतलब उतो कलैक्ट किए ने, हाँ वो जी सारे असी अज रात नूं ते कल नूं मीटिंग तो पहला पहला उन्हें सारे नूं स्टडी करांगे, और स्टडी ठीक करके जो पक्ष सामने आएगा कि हाँ इन्हां जी इन्हां गल्लां दे उत्ते मतलब पहले सरकार दे उत्ते भी रखी जा सकती है, ते हाई कोर्ट सुप्रीम कोर्ट भी रखी जा सकती है, वो भी ठीक कोशिश करांगे कि इन्हां दी मदद कीती जाए। ਡੱਲੇਵਾਲ ਸਾਹਿਬ, ਤੁਸੀਂ ਪਿੱਛੇ ਜਿਹੇ ਭੁੱਖ ਹੜਤਾਲ ਵੀ ਰੱਖੀ ਸੀ ਤੇ ਸਰਕਾਰ ਦੇ ਮੰਤਰੀ ਆ ਕੇ ਜੂਸ ਪੜਾ ਕੇ ਤੁਹਾਡਾ ਜਿਹੜਾ ਤੁਸੀਂ ਭੁੱਖ ਹੜਤਾਲ ਰੱਖੀ ਵਰਤ ਤੋੜ ਦਿੰਦੇ ਆ, ਤੇ ਤੁਹਾਡੇ ਨਾਲ ਵਾਅਦਾ ਵੀ ਕਰਕੇ ਜਾਂਦੇ ਆ, ਤੇ ਉਹਦੇ 'ਚ ਵੀ ਬਹੁਤ ਮੰਗਾਂ ਹੋਣਗੀਆਂ ਜਿਹੜੇ ਤੁਸੀਂ ਜ਼ਿਕਰ ਕਰਕੇ ਹਟੇ ਵੀ ਕੱਲ੍ਹ ਨੂੰ ਉਹਦੀ ਮੀਟਿੰਗ ਆ, ਉਹ ਵੀ ਗੱਲਾਂ ਹੋਣਗੀਆਂ, ਤੇ ਨਾਲ ਮੁੱਦੇ ਤੇ ਹੋਰ ਜੁੜ ਗਏ, ਤੇ ਪਹਿਲੇ ਤਾਂ ਹਲੇ ਹੱਲ ਨਹੀਂ ਹੁੰਦੇ। ਜਦੋਂ ਤੁਸੀਂ ਇੱਦਾਂ ਜਾਂਦੇ ਆ ਤਾਂ ਫੇਰ ਉੱਥੇ ਆਪਣੇ ਬਹਿਬਲ ਕਲਾਂ ਜਾ ਕੇ ਵੀ ਆਪਣੇ ਸਪੀਕਰ ਸਾਹਿਬ ਵਾਅਦਾ ਕਰ ਆਉਂਦੇ ਆ ਵੀ 30 ਨਵੰਬਰ ਤੱਕ ਅਸੀਂ ਜਿਹੜਾ ਇਨਸਾਫ ਦਵਾ ਦਾਂਗੇ, ਤੇ ਲੇਕਿਨ ਨਹੀਂ ਨਾ ਦਵਾਂਗੇ ਤਾਂ ਅਸੀਂ ਅਸਤੀਫਾ ਦੇ ਦਾਂਗੇ, ਉਹਦੇ ਤੋਂ ਵੀ ਭੱਜ ਜਾਂਦੀ ਆ ਸਰਕਾਰ। ਸਰਕਾਰ ਕਰ ਕੀ ਰਹੀ ਆ, ਹਰੇਕ ਪਾਸੇ ਕਿਉਂ ਮਤਲਬ ਹਰ ਪਾਸੇ ਕਿਉਂ ਤੰਗ ਕਰ ਰਿਹਾ ਲੋਕਾਂ ਨੂੰ? देखो सरकार की एक नीति है, मैं दसदा जी की है, जी सरकार की एक पॉलिसी है हाँ कि लोगों जो मंगा लेके लोग आएंगे जी लोगों को सदो मीटिंग हाँ करो, ये कह जी दो भी सारिया मंगा मान लिया, तो हाँ किसान भी सरकार किसान भी प्रेस से बोलेंगे कि साड़िया सारिया मंगा मान लिया, तो हाँ सरकार भी प्रेस से बोलूगी कि किसानों दारिया मंगा मान लिया, हाँ मुड़ जी के नोटिफिकेशन किसी हिसाब ना करो, जो हाँ रौला पाएंगे लड़नगे दोबारा सड़कों पर आएंगे तो फिर लोगों के कहेंगे जी इन्हों मंगा तो मनिया भी है, हम तो एवं सड़कों पर बैठे हैं, पिछले हाँ जो असं सड़क पर आए हैं जी असं मरण मर के बैठे हैं,
ਉਹਦਾ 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 ਵੱਡਾ ਕਾਰਨ ਇਹੀ ਸੀ ਹਾਂ ਕਿ ਸਰਕਾਰ ਨੇ ਸਾਡੀਆਂ ਮੰਗਾਂ ਮੰਨੀਆਂ ਹੋਈਆਂ ਨੂੰ ਲਾਗੂ ਕਰਨ ਦੀ ਬਜਾਏ ਸਗੋਂ ਸਾਨੂੰ ਅੰਦੋਲਨ ਕਰਦਿਆਂ ਨੂੰ ਬਦਨਾਮ ਕਰਨਾ ਸ਼ੁਰੂ ਕਰ ਲਿਆ। ਐਵੇਂ ਬਹਿ ਗਏ ਇਹਦਾ ਜੀ ਬਿਨਾਂ ਮਤਲਬ ਤੋਂ ਬੈਠੇ ਆ। ਮੈਂ ਪੁੱਛਣਾ ਚਾਹੁੰਦਾ ਸੀਗਾ ਤੁਹਾਡੇ ਮਾਧਿਅਮ ਦੇ ਰਾਹੀਂ ਚੈਨਲ ਦੇ ਕਿ ਤੁਸੀਂ ਦੱਸੋ ਵੀ ਤੁਸੀਂ ਸਰਕਾਰ ਨੇ ਸਾਡੇ ਨਾਲ ਵਾਅਦਾ ਕੀਤਾ ਸੀ ਕਿ ਅਸੀਂ ਅਸੀਂ ਤੁਹਾਨੂੰ ਪਰਾਲੀ ਸਾੜਨ ਵਾਲੇ ਕਿਸਾਨਾਂ ਨੂੰ ਕੋਈ ਪਨਿਸ਼ ਨਹੀਂ ਕਰਾਂਗੇ ਤੇ ਤੁਸੀਂ ਚੱਕ ਕੇ ਸਾਡੇ ਕਿਸਾਨਾਂ ਦੇ ਉੱਤੇ ਰੈਡ ਰਿਕਾਰਡ ਚ ਰੈਡ ਐਂਟਰੀਆਂ ਪਾਤੀਆਂ, ਉਹਨਾਂ ਦੇ ਅਸਲਾ ਲਾਇਸੈਂਸ ਰੱਦ ਕਰਨੇ ਸ਼ੁਰੂ ਕਰ ਲਏ, ਉਹਨਾਂ ਦੇ ਪਾਸਪੋਰਟ ਕੈਂਸਲ ਕਰਨੇ ਸ਼ੁਰੂ ਕਰ ਲਏ। ਤਾਂ ਜਦੋਂ ਇਹ ਹੋਣਾ ਸ਼ੁਰੂ ਹੋਇਆ ਤਾਂ ਉਹਦੇ ਚੋਂ ਮੰਗ ਹਾਲਾਤ ਹਾਲਾਤਾਂ ਨੇ ਮੰਗ ਕੀਤੀ ਕਿ ਸਾਨੂੰ ਆਵਾਜ਼ ਚੱਕਣੀ ਚਾਹੀਦੀ ਹੈ। ਫਿਰ ਸਰਕਾਰ ਨੇ ਸਾਡੀ ਮੰਗ ਮੰਨੀ ਕਿ ਜੁਮਲਾ ਮੁਸ਼ਤਰਕਾ ਮਾਲਕਾਂ ਵਾਲੀ ਜ਼ਮੀਨ, ਆਬਾਦਕਾਰਾਂ ਦੀ ਜ਼ਮੀਨ ਆ, ਜਿਹੜੇ ਲੋਕਾਂ ਨੂੰ 2007 ਦੀ ਪਾਲਿਸੀ ਤਹਿਤ ਜ਼ਮੀਨਾਂ ਦੀਆਂ ਰਜਿਸਟਰੀਆਂ ਕਰਾਈਆਂ ਨੇ, ਇੰਤਕਾਲ ਹੋ ਗਏ ਔਰ ਉਹ ਇੰਤਕਾਲ ਕਿਸੇ ਕਾਰਨ ਖਾਰਜ ਹੋ ਗਏ, ਉਹ ਅਸੀਂ ਸਾਰੇ ਦਾ ਸਾਰੀ ਜ਼ਮੀਨਾਂ ਦੇ ਮਾਲਕ ਹੱਕ ਮਾਲਕੀਅਤ ਕਿਸਾਨਾਂ ਨੂੰ ਦੇਵਾਂਗੇ। ਇਹ ਸਾਡੇ ਨਾਲ 18 ਮਈ ਦੀ ਮੀਟਿੰਗ ਚ ਸਰਕਾਰ ਮੰਨ ਗਈ। ਠੀਕ। ਔਰ ਫਿਰ ਚੱਕ ਕੇ ਕੀ ਕਰਤਾ, ਫਿਰ ਇੱਕ ਨੋਟੀਫਿਕੇਸ਼ਨ ਜਾਰੀ ਕਰਤਾ ਕਿ ਜਿਹੜੀਆਂ ਜ਼ਮੀਨਾਂ ਨੇ ਇਹਨਾਂ ਨੂੰ ਪੰਚਾਇਤਾਂ ਦੇ ਨਾਂ ਤੇ ਮਾਲਕੀਅਤ ਤਬਦੀਲ ਕਰ ਦਿਓ। ਉਹ ਮਾਲਕੀਅਤ ਤੁਸੀਂ ਕਿਸਾਨਾਂ ਨੂੰ ਦੇਣੀ ਸੀ, ਦੇਣੀ ਸ਼ੁਰੂ ਕਰ ਲਈ ਪੰਚਾਇਤ ਨੂੰ। ਔਰ ਉੱਥੇ ਜਾ ਕੇ ਮਾਨਯੋਗ ਮੁੱਖ ਮੰਤਰੀ ਜੀ ਦੇ ਸਾਰਾ ਅਮਲਾ ਫੈਲਿਆ ਇਹਨਾਂ ਦਾ, ਇਹ ਤਾਂ ਫਿਰਦਾ ਗੁਜਰਾਤ, ਸਾਡੀ ਕੋਈ ਸੁਣਨ ਵਾਲਾ ਨਹੀਂ। ਅਗਰ ਅਸੀਂ 5 ਦਿਨ 7 ਦਿਨ ਇਵੇਂ ਚੁੱਪ ਕਰਕੇ ਨਿਗਾ ਦਿੰਦੇ ਤਾਂ ਜ਼ਮੀਨਾਂ ਸਾਰੀਆਂ ਦੀਆਂ ਸਾਰੀਆਂ ਪੰਚਾਇਤ ਦੇ ਨਾਲ ਚਲੀਆਂ ਜਾਣੀਆਂ ਸੀ ਤੇ ਪੰਚਾਇਤ ਤੋਂ ਅੱਗੇ ਜਾ ਕੇ ਕਾਰਪੋਰੇਟ ਲੋਕਾਂ ਨੂੰ ਇਸੇ ਸਰਕਾਰ ਨੇ ਦਵਾਉਣੀਆਂ ਸੀ, ਜਿਵੇਂ ਆਹ ਹੋਇਆ ਹੈ, ਆਹ ਜਿਵੇਂ ਤੁਹਾਡੇ ਸਾਹਮਣੇ ਜਲੰਧਰ ਵਾਲਾ ਹੋਇਆ ਪਿਆ, ਇਹ ਕਰਾਉਣਾ ਸੀ। ਹਾਂ, ਤੋ ਸਾਡਾ ਉਹ ਲੜਾਈ ਲੜਨੀ ਐਟ ਏ ਟਾਈਮ, ਉਹ ਲੜਾਈ ਨੂੰ ਮੈਦਾਨ ਦੇ ਵਿੱਚ ਉਤਰਨਾ ਸਾਡੀ ਮਜਬੂਰੀ ਬਣੀ। ਭਾਵ ਸਰਕਾਰ ਨੂੰ ਫਿਰ ਮੌਕਾ ਮਿਲਿਆ ਕਿ ਦੇਖੋ ਜੀ ਮੰਗਾਂ ਤਾਂ ਮੰਨੀਆਂ, ਐਵੇਂ ਸਾਨੂੰ ਬਦਨਾਮ ਕਰਦੇ ਆ। ਉਹ ਜਿਹੜੀਆਂ ਪਹਿਲਾਂ ਪੀਸੀਆਂ ਕੀਤੀਆਂ ਸੀ ਉਹ ਸਾਡੇ ਖਿਲਾਫ਼ ਫਿਰ ਚਲਾਈਆਂ ਇਹਨਾਂ ਨੇ। ਅੱਛਾ ਜੀ। ਸੋ ਇਸ ਕਰਕੇ ਇਹ ਸਰਕਾਰ ਇਹ ਛਾਤਰ ਦਿਮਾਗ ਨਾਲ ਕੰਮ ਕਰ ਰਹੀ ਹੈ, ਨੀਅਤ ਸਾਫ਼ ਨਹੀਂ ਸਰਕਾਰ ਦੀ। ਜਿਹੜੀ ਇਹੀ ਹਾਲ ਉੱਥੇ ਹੋਇਆ ਹੈ ਬੇਅਦਬੀ ਮੋਰਚੇ ਚ ਵੀ, ਉੱਥੇ ਦੇਖੋ ਜਿਹੜਾ ਸਪੀਕਰ ਸਾਹਿਬ ਉਸੇ ਇਲਾਕੇ ਨੂੰ ਬਿਲੋਂਗ ਕਰਦੇ ਨੇ, ਲੋਕਾਂ ਚ ਗਏ ਜਾ ਕੇ ਕਹਿ ਤਾ, ਫਿਰ ਸਪੀਕਰ ਦੀ ਪਦਵੀ ਕਿੱਡੀ ਕੁ ਵੱਡੀ ਹੈ ਜੀ, ਜਦੋਂ ਤੁਸੀਂ ਲੋਕਾਂ ਜਾ ਕੇ ਥਾਪੜ ਕੇ ਕਹਿ ਕੇ ਆਏ ਹੋ ਕਿ ਮੈਂ ਅਸਤੀਫਾ ਦੇ ਦੂੰਗਾ, ਖੈਰ ਕਸਮਾਂ ਨੂੰ ਅਸਤੀਫਾ ਦੇ ਕੇ ਪਰੇ ਦਾ, ਲੋਕ ਤਾਂ ਕਹਿਣ ਵੀ ਉਹ ਬੰਦੇ ਨੇ 1 ਨੰਬਰ ਦਾ ਕੰਮ ਕੀਤਾ। ਜਿਵੇਂ ਤੁਸੀਂ ਕੁਰਸੀਆਂ ਨੂੰ ਵੀ ਚੁੰਬੜੇ ਹੋ, ਤੁਸੀਂ ਕਹਿੰਦੇ ਸਾਡੀ ਵੱਟੀ ਦੀ ਵੀ ਕੁਛ ਨੀ ਉੱਥੇ, ਫਿਰ ਤੁਸੀਂ ਉੱਥੇ ਬੈਠੇ ਕੀ ਕਰਦੇ ਹੋ? ਹਾਂ ਡੱਲੇਵਾਲ ਸਾਹਿਬ, ਜਿੱਦਾਂ ਮਤਲਬ ਸਰਕਾਰ ਜਿਹੜੀ ਆ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਚਲਾ ਰਿਹਾ ਹੈ ਜਾਂ ਪਿੱਛੋਂ ਕੋਈ ਹੋਰ ਚਲਾ ਰਿਹਾ? ਦੇਖੋ ਮੈਂ ਜਿਹੜੀ ਤੁਸੀਂ ਇਹ ਗੱਲ ਕੀਤੀ ਹੈ ਨਾ ਜੀ, ਹਾਂ ਇਹ ਹੁਣ ਮੈਂ ਪਹਿਲਾਂ ਪੋਲੀਟੀਕਲ ਪਾਰਟੀਆਂ ਕਹਿੰਦੀਆਂ ਸੀ ਇਹ ਗੱਲ ਵੀ ਇਹਨੂੰ ਕੋਈ ਹੋਰ ਚਲਾ ਰਿਹਾ ਹੈ, ਇਹਨੂੰ ਦਿੱਲੀ ਤੋਂ ਆਦੇਸ਼ ਹੋ ਰਹੇ ਹੈ, ਇਹਨੂੰ ਫਲਾਂ ਥਾਂ ਤੋਂ ਆਦੇਸ਼ ਹੋ ਰਹੇ ਹੈ। ਇੱਕ ਮੈਨੂੰ ਪਤਾ, ਮੈਨੂੰ ਸਾਨੂੰ ਵੀ ਹੁਣ ਸ਼ੱਕ ਪੈ ਰਿਹਾ ਕਿਵੇਂ। ਦੇਖੋ ਸਾਡੇ ਨਾਲ ਕਮਿਟਮੈਂਟ ਕਰ ਲਈ ਕਿ ਜੁਮਲਾ ਮੁਸ਼ਤਰਕਾ ਮਾਲਕਾਂ ਵਾਲੀ ਜ਼ਮੀਨ, ਆਬਾਦਕਾਰਾਂ ਵਾਲੀ ਜ਼ਮੀਨ ਜੀ, ਤੇ ਜਿਹੜੇ 2007 ਦੀ ਪਾਲਿਸੀ ਵਾਲੇ ਕਿਸਾਨਾਂ ਦੀ ਜ਼ਮੀਨ ਕਿਸਾਨਾਂ ਨੂੰ ਦੇਵਾਂਗੇ। ਅੱਛਾ ਜੀ, ਇਹ ਮੰਨ ਲਈ। ਔਰ ਮੇਰਾ ਵੀ ਜ਼ਿੰਦਗੀ ਦਾ ਤਜਰਬਾ ਹੋ ਗਿਆ, ਸਰਕਾਰ ਜਦੋਂ ਕੋਈ ਵੀ ਸਰਕਾਰ ਸਾਡੀ ਮੰਗ ਮੰਨ ਲਏ ਫਿਰ ਉਹਦੇ ਤੇ ਨੋਟੀਫਿਕੇਸ਼ਨ ਕਰਨ ਦੀ ਗੱਲ ਰਹਿ ਜਾਂਦੀ ਹੈ, ਉਹ ਸਰਕਾਰ ਨੇ ਕਦੇ ਥੁੱਕ ਕੇ ਨਹੀਂ ਚੱਕਿਆ। ਠੀਕ। ਹੁਣ ਇਹ ਵੀ ਭਗਵੰਤ ਮਾਨ ਵੀ ਇਹ ਤਾਂ ਕਰ ਨਹੀਂ ਸਕਦਾ, ਇਹ ਤੋਂ ਕਲੀਅਰ ਹੈ ਕਿ ਭਗਵੰਤ ਮਾਨ ਏਡਾ ਵੱਡਾ ਗਲਤ ਸਟੈਪ ਨਹੀਂ ਚੱਕ ਸਕਦਾ ਕਿ ਬਈ ਮੈਂ ਮਤਲਬ ਲੋਕਾਂ ਨਾਲ ਵਾਅਦਾ ਕਰ ਲਿਆ, ਮੀਟਿੰਗ ਚ ਮੰਨ ਲਿਆ, ਅੱਜ ਮੈਂ ਪੁੱਠੇ ਚੱਕਰ ਚਲਾਵਾਂ। ਇਹ ਜ਼ਰੂਰ ਸਰਕਾਰ ਇਹਦੇ ਉੱਤੇ, ਭਗਵੰਤ ਮਾਨ ਦੇ ਉੱਤੇ, ਸਾਡੇ ਮਾਨਯੋਗ ਮੁੱਖ ਮੰਤਰੀ ਦੇ ਉੱਤੇ ਕੋਈ ਦਬਾਅ, ਚਾਹੇ ਉਹ ਦਿੱਲੀ ਵਾਲਾ ਦਬਾਅ, ਚਾਹੇ ਕਾਰਪੋਰੇਟ ਲੋਕਾਂ ਦਾ ਦਬਾਅ, ਜਿਹੜੇ ਜ਼ਮੀਨ ਤੇ ਕਬਜ਼ਾ ਕਰਨਾ ਚਾਹੁੰਦੇ ਆ, ਇਹਨੇ ਸਰਕਾਰ ਸੱਚਮੁੱਚ ਜਿਵੇਂ ਦਿੱਲੀ ਦੀ ਸਰਕਾਰ ਨੂੰ ਅਡਾਨੀ ਤੇ ਅਬਾਨੀ ਚਲਾ ਰਹੇ ਸੀ, ਇੱਥੇ ਵੀ ਸਾਡੀ ਸਰਕਾਰ ਨੂੰ ਚਲਾਉਣ ਵਾਲਾ ਕੋਈ ਨਾ ਕੋਈ ਹੈਂਡਲ ਕਿਸੇ ਹੋਰ ਦੇ ਹੱਥ ਚ। ਜੇ ਇਹਨਾਂ ਨੇ ਮੌਕਾ ਨਾ ਸੰਭਾਲਿਆ ਤਾਂ ਸੰਗਰੂਰ 3 ਮਹੀਨਿਆਂ ਬਾਅਦ ਚਲ ਗਿਆ ਸੀਗਾ, ਉਸ ਤੋਂ ਬਾਅਦ ਤੁਸੀਂ ਦੇਖ ਲਓ ਗੁਜਰਾਤ ਦੇ ਵਿੱਚ ਜਿਹੜੇ 5 ਜਿੱਤੇ ਉਹ ਵੀ ਭਾਜਪਾ ਚ ਜਾਣ ਨੂੰ ਫਿਰਦੇ ਆ, ਤੇ ਇੱਧਰ ਹਿਮਾਚਲ ਦੇ ਵਿੱਚ ਰਹਿ ਜੀਰੋ ਗਏ, ਸਾਰਿਆਂ ਦੀ ਜ਼ਮਾਨਤ ਮਤਲਬ ਜ਼ਬਤ ਹੋ ਗਈ। ਤੇ ਜੇ ਇਹ
ਪੰਜਾਬ ਦੇ ਵਿੱਚ ਇਹੋ ਜਿਹਾ ਆਪਣਾ ਪ੍ਰਸ਼ਾਸਨ ਦੇਣਗੇ ਤੇ ਆਉਣ ਵਾਲੇ ਸਮੇਂ ਚ ਕਿੱਦਾਂ ਆਜੂਗੇ ਅੱਗੇ? ਦੇਖੋ ਮੈਂ ਇੱਕ ਗੱਲ ਦੱਸਦਾ ਜੀ, ਇਸ ਇਹਨਾਂ ਨੂੰ ਇੱਕ ਗੱਲ ਪੱਕੇ ਤੌਰ ਦੇ ਉੱਤੇ ਸਮਝ ਲੈਣੀ ਚਾਹੀਦੀ ਹੈ ਜੀ। ਇਹਨਾਂ ਦਾ ਇੱਕ ਮਿਨਿਸਟਰ ਬੋਲਿਆ, ਉਹਨੇ ਕਿਹਾ ਕਿਸਾਨ ਮੂਰਖ ਹੈ, ਬਹੁਤ ਮਤਲਬ ਗਲਤ ਸ਼ਬਦਾਵਲੀ ਕਿਸਾਨ ਵਾਂ ਕਿਸਾਨਾਂ ਵਾਸਤੇ ਵਰਤੀ ਉਹਨੇ। ਅਸੀਂ ਉਹਨਾਂ ਨੂੰ ਇਹਨਾਂ ਨੂੰ ਦੱਸ ਦੇਣਾ ਚਾਹੁੰਦੇ ਹਾਂ ਕਿਸਾਨ ਮੂਰਖ ਨਹੀਂ ਗਏ। ਹਾਂਜੀ, ਕਿਸਾਨ ਮੂਰਖ ਨਹੀਂ ਜੀ। ਤੁਹਾਨੂੰ ਯਾਦ ਕਰਨਾ ਚਾਹੀਦਾ ਹੈ, ਇਹੀ ਕਿਸਾਨ ਨੇ, ਇਹੀ ਮਜ਼ਦੂਰ ਨੇ ਜਿਨ੍ਹਾਂ ਨੇ ਉਹ ਵੱਡੇ ਵੱਡੇ ਨਗੋਰੀ ਜਿਨ੍ਹਾਂ ਨੂੰ ਕਦੇ 70-70 ਸੀਟਾਂ ਦੇ ਕੇ ਜਿਤਾਇਆ, 77-77 ਸੀਟਾਂ ਦੇ ਕੇ ਜਿਤਾਇਆ ਸੀ, ਔਰ ਰੋਲ ਕੇ ਰੱਖਦੇ, ਇੱਕ ਸੀਟ ਨਹੀਂ ਆਉਣ ਦਿੱਤੀ। ਇਹ ਉਹੀ ਪੰਜਾਬ ਦੇ ਲੋਕ ਹੈ, ਇਹੀ ਅਣਖੀ ਲੋਕ ਹੈ। ਭੁਲੇਖੇ ਚ ਨਾ ਰਵੇ ਸਰਕਾਰ, ਅਗਰ ਸਰਕਾਰ ਨੇ ਲੋਕਾਂ ਨਾਲ ਇਵੇਂ ਧੋਖਾ ਕਰਨਾ ਸ਼ੁਰੂ ਕੀਤਾ, ਇਵੇਂ ਚਲਾਕੀਆਂ ਕਰਨੀਆਂ ਸ਼ੁਰੂ ਕੀਤੀਆਂ ਜੀ, ਤਾਂ ਮੈਨੂੰ ਲੱਗਦਾ ਕਿ ਬਾਹਲਾ ਚਿਰ ਨਹੀਂ। ਤੁਸੀਂ ਆਪੇ ਗੱਲ ਕੀਤੀ ਹੈ ਕਿ ਸੰਗਰੂਰ ਜਿੱਥੇ ਗੜ ਹੈ, ਜਿੱਥੇ ਘਰ ਹੈ ਭਗਵੰਤ ਮਾਨ ਦਾ, ਮੁੱਖ ਮੰਤਰੀ ਦਾ ਘਰ ਹੋਵੇ, ਔਰ ਉੱਥੋਂ ਇਹ ਇੰਨੀ ਬੁਰੀ ਹਾਲਤ ਹੋ ਜਾਏ, ਤਾਂ ਫਿਰ ਉਦੋਂ ਦੂਰ ਨਹੀਂ ਗਏ ਕਿ ਪੰਜਾਬ ਦੇ ਲੋਕ ਇਹ ਚੰਗੀ ਤਰ੍ਹਾਂ ਸਮਝਦੇ ਆ। ਆਹ ਧੱਕੇ ਸ਼ਾਹੀਆਂ ਵੇਖ ਕੇ ਹਜੇ ਦਾ ਇਹਨਾਂ ਨੂੰ ਚੱਲਿਆਂ ਨੂੰ ਸਮਝ ਬਹੁਤ ਥੋੜਾ ਹੋਇਆ, ਸਾਲ ਪੂਰਾ ਨਹੀਂ ਹੋਇਆ, ਇਹਨਾਂ ਨੂੰ ਸਾਲ ਪੂਰਾ ਹੋਗਾ, ਹੋਰ ਪਤਾ ਨੀ ਕੀ ਕੁਛ ਕਰਨਗੇ, ਤੇ 5 ਸਾਲਾਂ ਚ ਪਤਾ ਨੀ ਕੀ ਕੁਛ ਕਰਨਗੇ। ਸੋ ਇਸ ਕਰਕੇ ਇਹਨਾਂ ਨੂੰ ਸਬਕ ਸਿੱਖ ਲੈਣਾ ਚਾਹੀਦਾ ਹੈ ਸੰਗਰੂਰ ਵਾਲੀ ਸੀਟ ਤੋਂ, ਤੇ ਜਿਹੜੀ ਲੋਕਾਂ ਨੇ ਇੱਕ ਉਮੀਦ ਲੈ ਕੇ ਲੋਕਾਂ ਨੇ ਵੋਟ ਪਾਈ ਹੈ, ਉਹ ਜਿਹੜੀ ਉਮੀਦ ਲੈ ਕੇ ਲੋਕਾਂ ਨੇ ਵੋਟ ਪਾਈ ਹੈ, ਲੋਕਾਂ ਦੀਆਂ ਉਮੀਦਾਂ ਦੇ ਖਰੇ ਉਤਰਨ ਦੀ ਕੋਸ਼ਿਸ਼ ਕਰਨੀ ਚਾਹੀਦੀ ਹੈ। ਆਹ ਚਲਾਕੀਆਂ ਨਾਲ ਸਰਕਾਰਾਂ ਨਹੀਂ ਚੱਲਣੀਆਂ। ਅਗਰ ਕੋਈ ਹੋਰ ਆਦੇਸ਼ ਦੇਵੇਗਾ ਤਾਂ ਮੈਂ ਕਹਿੰਦਾ ਭਗਵੰਤ ਮਾਨ ਨੂੰ ਵੀ ਇਹ ਕਹਿ ਦੇਣਾ ਚਾਹੀਦਾ ਕਿ ਮੈਂ ਮੁੱਖ ਮੰਤਰੀ ਦੀ ਪਦਵੀ ਨਹੀਂ ਨਿਭਾ ਸਕਦਾ, ਖੈ ਖਸਮਾਂ ਨੂੰ ਜਿਹਨੇ ਚਲਾਉਣੀ ਚਲਾ ਲਏ ਆ ਕੇ, ਜੇ ਦੇਖਾਂਗੇ ਪੰਜਾਬ ਵਾਲੇ ਬਾਹਰਲੇ ਨੂੰ ਕਿਹਨੂੰ ਆ ਕੇ ਇੱਥੇ ਚਲਾਉਣ ਦਿੰਦੇ ਆ। ਦੇਖੋ ਜਦੋਂ ਦਾ ਮਤਲਬ 8 ਮਹੀਨੇ ਹੋ ਗਿਆ ਸਰਕਾਰ ਨੂੰ, ਆਪਾਂ ਥੋੜੀ ਜਿਹੀ ਗੱਲ ਆਪਾਂ ਸੰਯੁਕਤ ਮੋਰਚੇ ਤੇ ਜਿਹੜਾ ਲੱਗੇ ਸੀ ਦਿੱਲੀ ਦੀਆਂ ਬਰੂਹਾਂ ਤੇ ਉਹਦੇ ਤੇ ਵੀ ਕਰਨੀ ਆ। ਉਹ ਤੋਂ ਪਹਿਲਾਂ ਲਾਸਟ ਦੇ ਵਿੱਚ 8 ਮਹੀਨਿਆਂ ਦੀ ਕਾਰਗੁਜ਼ਾਰੀ ਤੋਂ ਜਿੱਦਾਂ ਤੁਸੀਂ ਕਿਹਾ ਵੀ ਪਹਿਲਾਂ ਲੋਕਾਂ ਨੇ ਬੜੇ ਚਾਅ ਦੇ ਨਾਲ ਇਹਨਾਂ ਨੂੰ ਲਿਆਂਦਾ, ਤੇ ਅੱਜ ਲੋਕ ਜਾਂ ਤੁਸੀਂ ਕੀ ਸੋਚਦੇ ਆ ਇਹ ਸਰਕਾਰ ਦੀ ਕਾਰਗੁਜ਼ਾਰੀ ਬਾਰੇ ਟੋਟਲ? ਦੇਖੋ ਮੈਂ ਟੋਟਲ ਕਾਰਗੁਜ਼ਾਰੀ ਦੀ ਜੇ ਗੱਲ ਕਰੀਏ ਨਾ ਜੀ, ਜੀ ਇਹਨਾਂ ਨੇ ਕਿਹਾ, ਇਹਨਾਂ ਦੀ ਇੱਕ ਬੀਬੀ ਕਹਿੰਦੀ ਹੈ ਕਿ ਅਸੀਂ ਕਿਸਾਨਾਂ ਨੂੰ MSP ਦੇਵਾਂਗੇ 5 ਮਿੰਟਾਂ ਚ, ਇਸ ਤਰ੍ਹਾਂ ਚੁਟਕੀ ਮਾਰ ਕੇ ਕਿਹਾ ਸੀ ਜੀ ਜੀ ਜੀ। ਮੂੰਗੀ ਤੇ MSP ਦੇਣ ਦੀ ਗੱਲ ਕੀਤੀ, ਦੇ ਨਹੀਂ ਸਕੇ ਜੀ, ਇਹ ਕਹਿ ਕੇ ਪੱਲਾ ਝਾੜ ਗਏ ਕਿ ਅਸੀਂ ਤਾਂ ਜੀ ਕੇਵਲ ਜਿਹੜਾ ਡਿਸਟੈਂਸ ਰਹਿ ਗਿਆ, ਘਾਟਾ ਪਿਆ, ਡਿਫਰੈਂਸ ਰਿਹਾ, ਉਹਦਾ 1000 ਤੱਕ ਨਹੀਂ ਦੇਵਾਂਗੇ, ਬਾਕੀ ਨਹੀਂ ਦੇਵਾਂਗੇ। ਮੱਕੀ ਤੇ ਕਿਹਾ ਸੀ MSP ਦੇਵਾਂਗੇ, ਨਹੀਂ ਦਿੱਤੀ ਗਈ ਜੀ। ਮੈਂ ਇਹੋ ਜਿਹੇ ਕਿਸਾਨ ਭੁਗਤਾ ਸਕਦਾ, ਇਹਨਾਂ ਨੇ ਕਿਹਾ ਸੀ ਕਿ ਸਿੱਧੀ ਬਿਜਾਈ ਕਰਨ ਵਾਲੇ ਕਿਸਾਨਾਂ ਨੂੰ ਅਸੀਂ 1500 ਰੁਪਈਆ ਕਿੱਲਾ ਦੇਵਾਂਗੇ, ਨਹੀਂ ਦਿੱਤਾ ਗਿਆ। ਠੀਕ, ਇਹਨਾਂ ਨੇ ਕਿਹਾ ਕਿ ਪਰਾਲੀ ਨਾ ਸਾੜਨ ਵਾਲੇ ਕਿਸਾਨਾਂ ਨੂੰ 2500 ਦੇਵਾਂਗੇ, ਨਹੀਂ ਦਿੱਤਾ ਗਿਆ ਜੀ। ਇਹ ਆਪਣੀਆਂ ਅੱਖਾਂ ਦੇ ਸਾਹਮਣੇ ਹੈ ਸਾਰਾ ਕੁਝ ਜਿਹੜਾ ਕੁਛ ਹੋਇਆ। ਠੀਕ, ਹੋਰ ਬੜੇ ਨੇ, ਇਹਨਾਂ ਨੇ ਇਹ ਕਿਹਾ ਆਹ ਬਰਗਾੜੀ ਮਾਮਲੇ ਤੇ ਕਿ ਇਨਸਾਫ ਦੇਵਾਂਗੇ, ਜਿਹੜਾ ਨਸ਼ਾ ਹੈ ਨਸ਼ਾ ਅਸੀਂ 4 ਹਫ਼ਤਿਆਂ ਚ ਖਤਮ ਕਰ ਦਿਆਂਗੇ, ਇਹ ਕਿਹਾ। ਫਿਰ ਇਹਨਾਂ ਨੇ ਹੋਰ ਬੜੇ ਦਮ ਗਜੇ ਮਾਰੇ, ਇਹ ਕਿਹਾ ਕਿ ਜਿਹੜਾ ਰੇਤ ਮਾਫੀਆ ਟਰਾਂਸਪੋਰਟ ਮਾਫੀਆ, ਇਹਨੂੰ ਅਸੀਂ ਕੰਟਰੋਲ ਕਰ ਲਾਂਗੇ, ਇਹ ਬਿਲਕੁਲ ਨੀ ਲੁੱਟਿਆ ਜਾਣ ਦਿਆਂਗੇ। ਹੁਣ ਇੱਕ ਤਾਂ ਦੂਜੇ ਇਹਨਾਂ ਨੇ ਕੀ ਕਰਤਾ ਆ ਕੇ, ਰੇਤ ਮਾਫੀਆ ਪਤਾ ਨੀ ਕੰਟਰੋਲ ਕਰਨਾ ਹੈ ਜਾਂ ਨਹੀਂ ਕਰਨਾ, ਕੀ ਕਰਨਾ ਹੈ। ਅੱਜ ਜਿਹੜੇ ਲੋਕ ਮਜ਼ਦੂਰੀ ਕਰਦੇ ਸੀਗੇ ਨਾ ਜੀ, ਕੰਸਟਰਕਸ਼ਨ ਦਾ ਕੰਮ ਚੱਲਦਾ ਸੀ, ਮਿਸਤਰੀ ਰੋਟੀ ਖਾਂਦਾ ਸੀ, ਮਜ਼ਦੂਰ ਰੋਟੀ ਖਾਂਦਾ ਸੀ, ਉੱਥੋਂ ਅੱਜ ਉਹਨਾਂ ਨੂੰ ਰੇਤਾ ਮਿਲ ਨਹੀਂ ਰਿਹਾ। ਪੰਜਾਬ ਦਾ ਇਹ ਹਾਲ ਹੈ, ਜਿਹੜੀ ਰੇਤੇ ਦੀ ਟਰਾਲੀ 4000 ਦੀ ਸੀ, ਅੱਜ 12-12, 14-14 ਹਜ਼ਾਰ ਦੀ ਟਰਾਲੀ ਮਿਲ ਰਹੀ ਹੈ। ਇਹ ਹਾਲਾਤ ਬਣਿਆ ਪਿਆ ਪੰਜਾਬ ਦੇ ਵਿੱਚ। ਸੋ ਇਹ ਹੁਣ ਤੁਹਾਡੇ ਸਾਹਮਣੇ ਜਿਹੜੀ ਕਾਰਗੁਜ਼ਾਰੀ ਹੈ ਇਹ ਨਜ਼ਰ ਆ ਰਹੀ ਹੈ। ਜਿਹੜਾ ਨਸ਼ੇ ਦੀ ਗੱਲ ਹੈ, ਚਿੱਟੇ ਬਾਰੇ ਇੱਥੋਂ ਤੀਕਰ ਗੱਲ ਆ ਗਈ ਕਿ ਬਹੁਤ ਸਾਰੇ ਪਿੰਡਾਂ ਤੋਂ ਰੋਜ਼ ਕੋਈ ਨਾ ਕੋਈ ਵੀਡੀਓ ਤੁਸੀਂ ਫੇਸਬੁੱਕ ਤੇ ਵੇਖ ਲੈਂਦੇ ਹੋ ਕਿ ਜੀ ਸਾਡੇ ਪਿੰਡ ਦੇ ਵਿੱਚ ਹੋਰ ਕੁਛ ਮਿਲੇ ਨਾ ਮਿਲੇ, ਚਿੱਟਾ ਵਾਧੂ ਮਿਲਦਾ ਹੈ, ਜਿੰਨਾ ਮਰਜ਼ੀ ਲੈ ਲਿਓ।
ਡੱਲੇਵਾਲ ਸਾਹਿਬ ਮੈਂ ਪੰਜਾਬ ਤੋਂ ਹੀ ਹੋ ਕੇ ਗਿਆ, ਮੈਂ ਅਕਤੂਬਰ ਤੇ ਨਵੰਬਰ ਤਕਰੀਬਨ ਇੱਥੇ ਰਹਿ ਕੇ ਗਿਆ, ਤੇ ਇੱਕ ਚੀਜ਼ ਜਿਹੜੀ ਮੈਂ ਅੱਖੀਂ ਦੇਖੀ ਆ, ਜਿਹੜੀ ਮਤਲਬ ਮੈਂ ਕਿਸੇ ਸਰਕਾਰ ਦੀ ਨਾ ਤਾਂ ਉਪਮਾ ਕਰ ਰਿਹਾ, ਨਾ ਮੈਂ ਕਿਤੇ ਜਾ ਕੇ ਚੋਣ ਲੜਨੀ ਆ। ਦਰਬਾਰ ਸਾਹਿਬ ਵੱਡੀਆਂ ਸਕਰੀਨਾਂ ਲੱਗੀਆਂ ਹੋਈਆਂ, ਜਿੱਥੇ ਆਪੇ ਮਹਾਰਾਜਾ ਰਣਜੀਤ ਸਿੰਘ ਦਾ ਬੁੱਤ ਲੱਗਾ ਹੋਇਆ ਜੀ, ਜਿਹੜੀ ਸਾਰਾਗੜੀ ਦੇ ਸਾਹਮਣੇ ਦੋ ਸਕਰੀਨਾਂ ਲੱਗੀਆਂ ਹੋਈਆਂ। ਜਦੋਂ ਮੈਂ ਪਹਿਲਾਂ ਜਦੋਂ ਅਕਾਲੀ ਸਰਕਾਰ ਸੀ ਉਦੋਂ ਵੀ ਮੈਂ ਉਹ ਸਕਰੀਨਾਂ ਦੇਖੀਆਂ, ਉੱਥੇ ਹਰ ਵੇਲੇ ਗੁਰਬਾਣੀ ਚੱਲਦੀ ਸੀ, ਵਿੱਚ ਕੋਈ ਐਡਵਰਟਾਈਜਮੈਂਟ ਨਹੀਂ ਸੀ ਚੱਲਦੀ। ਕਾਂਗਰਸ ਸਰਕਾਰ ਵੇਲੇ ਵੀ ਇੱਕ ਵਾਰੀ ਕੈਪਟਨ ਅਮਰਿੰਦਰ ਸਿੰਘ ਨੇ ਚਲਾਈ ਸੀ, ਤੇ ਜਦੋਂ ਸ਼੍ਰੋਮਣੀ ਕਮੇਟੀ ਨੇ ਇਤਰਾਜ਼ ਕੀਤਾ ਤਾਂ ਉਹਨੇ ਦੁਬਾਰਾ ਚਲਾਤੀ। ਪਰ ਭਗਵੰਤ ਮਾਨ ਦੀ ਸਰਕਾਰ ਦੇ ਵਿੱਚ ਮੈਂ ਖੁਦ ਦੇਖਿਆ, ਮੈਂ ਖੁਦ ਗਵਾਹ ਆ ਕਿ ਰਹਿਰਾ ਸਾਹਿਬ ਦਾ ਪਾਠ ਚੱਲਦਾ ਤੇ ਵਿੱਚ ਇਹਨਾਂ ਦੀ ਐਡਵਰਟਾਈਜਮੈਂਟ ਚੱਲਦੀ ਆ। ਤੇ ਜਿਹੜਾ ਗੋਲਡਨ ਗੇਟ ਆ ਉਹਨੂੰ ਨਾ ਕਾਂਗਰਸ ਸਰਕਾਰ ਨੇ ਸਫਾਈ ਕਰਾਈ, ਨਾ ਉਹਦੀਆਂ ਲਾਈਟਾਂ ਜਗਾਈਆਂ, ਨਹੀਂ ਤੇ ਦੂਰੋਂ ਦਿਸਦਾ ਹੁੰਦਾ ਸੀ। ਤੇ ਜਦੋਂ ਦੇ ਇਹ ਆਏ ਇਹਨਾਂ ਨੇ ਵੀ ਕੁਛ ਨਹੀਂ ਕੀਤਾ, ਤੇ ਕੱਲ ਜਿਹੜੇ ਆਪਣੇ ਸੰਤ ਭੂਰੀ ਵਾਲੇ ਆ ਉਹਨਾਂ ਨੇ ਸੇਵਾ ਕਰਾਈ ਆ। ਮਤਲਬ ਇਹੋ ਜਿਹੀਆਂ ਚੀਜ਼ਾਂ ਤੇ ਵੀ ਜੈਦਬਾਜ਼ੀ ਮਤਲਬ ਵਿਤਕਰੇ ਹੋ ਰਹੇ ਆ। ਤੇ ਪਹਿਲੀ ਤਾਂ ਗੱਲ, ਜਦੋਂ ਧਾਰਮਿਕ ਪ੍ਰੋਗਰਾਮ ਚੱਲਦਾ ਦਰਬਾਰ ਸਾਹਿਬ ਤੋਂ, ਉਹਦੇ ਵਿੱਚ ਸਰਕਾਰ ਦੀ ਐਡਵਰਟਾਈਜਮੈਂਟ ਕਿੱਦਾਂ ਲੱਗ ਸਕਦੀ? ਦੇਖੋ ਗੱਲ ਪਤਾ ਕੀ ਹੈ ਜੀ, ਜੀ ਹੁਣ ਤੁਹਾਡੇ ਧਿਆਨ ਚ ਆਈ ਗੱਲ ਜਾਂ ਮਾਤੜ ਦੇ ਧਿਆਨ ਚ ਆਈ ਜਾਂ ਕਿਸੇ ਹੋਰ ਬੰਦੇ ਦੇ ਧਿਆਨ ਚ ਆਈ, ਜੀ ਅਜੇ ਮੁੱਦਾ ਉੱਠਿਆ ਨੀ ਗਾ, ਮੁੱਦਾ ਚੱਕਿਆ ਨੀ ਕਿਸੇ ਨੇ, ਨਹੀਂ ਚੱਕਿਆ। ਹਾਂਜੀ, ਸਵਾਲ ਕਿੱਡਾ ਵੱਡਾ ਹੈ ਕਿ ਗੁਰਬਾਣੀ ਚੱਲਦੀ ਹੈ ਤੇ ਉਹ ਗੁਰਬਾਣੀ ਨੂੰ ਵੀ, ਗੁਰਬਾਣੀ ਦਾ ਵੀ ਰਾਜਨੀਤੀਕਰਨ ਹੋ ਰਿਹਾ ਹੈ। ਹਾਂਜੀ, ਉਹਦੇ ਵਿੱਚ ਵੀ ਮਤਲਬ ਤੁਹਾਡਾ ਪ੍ਰਚਾਰ ਸ਼ੁਰੂ ਹੋ ਗਿਆ। ਹਾਂਜੀ, ਔਰ ਇਹਨਾਂ ਨੇ ਇਹ ਤਾਂ ਪੰਜਾਬ ਦੇ ਲੋਕ ਜਦੋਂ ਕੁਛ ਮੰਗਦੇ ਆ, ਅਸੀਂ ਕਿਹਾ ਵੀ ਫਸਲ ਦਾ ਝਾੜ ਘਟ ਗਿਆ, ਕਿਸਾਨਾਂ ਨੂੰ ਕੋਈ ਥੋੜਾ ਬਹੁਤਾ ਬੋਨਸ ਦੇ ਦਿਓ, ਫਸਲਾਂ ਮਰ ਗਈਆਂ ਇਹਨਾਂ ਨੂੰ ਕੰਪਨਸੇਟ ਕਰ ਦਿਓ। ਉਦੋਂ ਕਹਿੰਦੇ ਨਾ ਨਾ ਜੀ ਸਾਡੇ ਕੋਲੇ ਪੈਸਾ ਨੀ। ਹਾਂਜੀ, ਤੇ ਤੁਸੀਂ ਅੰਦਾਜ਼ਾ ਲਾ ਲਓ ਕਿ ਕਿੰਨਾ ਸਰਮਾਇਆ ਇਹਨਾਂ ਨੇ ਗੁਜਰਾਤ ਦੇ ਵਿੱਚ, ਹਿਮਾਚਲ ਦੇ ਵਿੱਚ ਪ੍ਰਚਾਰ ਤੇ ਖਰਚ ਕੀਤਾ ਹੈ ਜੀ, ਔਰ ਉਹ ਰੁਪਈਆ ਕਿੱਧਰੋਂ ਜਾਂਦਾ ਹੈ ਜੀ? ਹਾਂਜੀ, ਉਹ ਕਿੱਥੋਂ ਲੱਗ ਰਿਹਾ ਹੈ? ਸਰਕਾਰ ਤਾਂ ਦਿੱਲੀ ਚ ਇਹਨਾਂ ਦੀ, ਇੱਥੇ ਇਹਨਾਂ ਦੀ ਹੈ, ਕਿੱਥੋਂ ਪੈਸਾ ਲੱਗ ਰਿਹਾ ਉਹ? ਸੋ ਕਹਿਣ ਤੋਂ ਭਾਵ ਹੈ ਵੀ ਹੋਰ ਕਿਸੇ ਥਾਂ ਤੇ ਕਿਵੇਂ ਗੁਰੇਜ ਕਰਨਗੇ ਜਿਨ੍ਹਾਂ ਨੇ ਗੁਰੂ ਘਰ ਨੂੰ ਤੇ ਗੁਰਬਾਣੀ ਨੂੰ ਨੀ ਬਖਸ਼ਿਆ, ਹੋਰ ਕਿਤੋਂ ਉਮੀਦ ਕੀ ਕਰਾਂਗੇ ਆਪਾਂ? ਸੋ ਇਹਨਾਂ ਗੱਲਾਂ ਤੋਂ ਸਰਕਾਰ ਨੂੰ ਸਬਕ ਸਿੱਖਣੇ ਚਾਹੀਦੇ ਆ, ਅਜਿਹੀਆਂ ਹਰਕਤਾਂ ਨਹੀਂ ਕਰਨੀਆਂ ਚਾਹੀਦੀਆਂ ਸਰਕਾਰ ਨੂੰ।